सत श्री अकाल जी सारे नू, होपली तुसी सारे ठीक ठाक होंगे। सो मैं इस एरिए दे विच आनी आ काम करने, वाहन दे विच एरिया आ। लाइक मैनू इन्ना ज़्यादा वधिया लग्या ना, बहुत धुप्प, मैं धुप्प करके कालियाँ एनकां लगाईआं होईआं ने, नहीं तां मूँह ते भी बहुत ज़्यादा धुप्प पैंदी आ। सो एरिया ना इहदे इस एरिए दे विच ग्रीनरी बहुत आ, तुहानू मैं जगह दिखाऊंगी इत्थे किन्नी ज़्यादा वधिया जगह आ। जदों लाइक मैं ब्रम्पटन दे विच रहिंदी आ, ब्रम्पटन दे विच इन्ना वधिया एरिया मैं अज तक नहीं देखिया हैगा। कि एक चंग्यूजी पार्क आ उत्थे ज़्यादा वधिया आ, बट पहले मैं तुहानू एरिया दिखानी आ, गल्लां आपां बाद चों करदे आ। ये देखो किन्ना ज़्यादा सोहना एरिया आ। ताईं तां कैनेडा दे विच मीं बहुत जल्दी पैंदे ने। इत्थे कोई बच्चे ने जिहड़े खेडण लगे होए ने पिछे, तुसीं देख ही सकदे हो ग्रीनरी किन्नी ज़्यादा आ। सो मेन यही आ कैनेडा दे विच मीह आने का कारण अजे भी बदल होए हुए ने। साढ़े पिछले रेगूलर 3 डेज़ में देख रहे मीह बहुत पै रहा सीगा, ते आपां देखदे आ अपने माड़ा मोटा घा लग्या होवे किन्ना गंद पै जांदा है ना। कैनेडा दे विच एक खासियत आ, इत्थे लोग गंद नहीं पाउंदे। हाँ कुछ कु हुंदे ने जिहड़े खा पी के उत्थे सैट दिंदे ने, बट इत्थे इदां दा कुछ नहीं हैगा। अक्खां वी नहीं खुलदियां हैगियां, मैनूं इनकां लाउणियां ही पैणियां ने। बहुत ज़्यादा धुप्प आ, धुप्प भी एन तिखी आउंदी आ। जदों अपने आप ऑटोमैटिकली इत्थे पता कुदरत नैचुरल आ, जदों इहनूं पता लग जांदा ना गर्मी बहुत ज़्यादा हो गई आ, दैन अपने आप बदल हो जांदे, ते बदल हुंदे ने ते नाल दी नाल मीह पैण लग जांदा। तुहानूं मैं इक ट्री भी दिखाउनी आ, ट्री भी उहदे विचों जदों कोलों दी लंघदे ने फ्रैगनेंस बहुत छड़दा है, इन्नी वधिया खुशबू आउंदी आ, बहुत ज़्यादा वधिया। कई बार लोगों के घर मूहरे लगे होंगे ने इदां दे ट्री, इत्थे भी लग्या होया है, मैं तुहानूं दिखानी आ। मैं लास्ट टाइम वीडियो बनाई सी उदों मीह पैंदा सीगा, बट उदों वीडियो वधिया नहीं, फिर मैं उह करता। लाइक ये वाला ट्री है इत्थे, दरख्त है इदां दा, सामने सूरज चमकदा आ सिरे ते, बड़ा तिखा सूरज आ ना, बाहर अखां भी नहीं खुलदियां हैगियां। सो ये ट्री आ, इहदे विचों बहुत वधिया खुशबू आउंदी आ, बड़ा ज़्यादा वधिया एरिया लग्या मैनूं तां। इह सब तों मेन आ कि इत्थे हवा चलदी अज, इन्नी गर्मी फील जी नहीं हुंदी हैगी। इस एरिया दे विच ना मैं केयर गिविंग दा काम करन आउंदी आ। लाइक मेरी 4 घंटे दी शिफ्ट हुंदी आ वीक दे विच, ते फिर मैं इधरली साइड आउंदी हुंदी आ, ते इधर मैनूं वधिया लगदा आ। लाइक जदों मैं पहली वारी आई मैनूं बड़ा वधिया लग्गिया, मैं क्या मैं पहला इस एरिया दे विच कदे नहीं आई हैगी। लाइक मैनूं कदे काम ही नहीं पिया आउणा, ते की गल सीगा ना। कोई कुत्ता लेके जाता, मैं डर के वो जा रहा है भजिया भजिया। सो बहुत ज़्यादा वधिया आ, अपने पंजाब में मुझे एवें हरिया भरिया बनाना है ना, दरख्त जरूर लाने चाहिए ने। पर मैं इधरली साइड पर जाना है, ठीक है। इधर भी एक पुल बनया हो, पुल से भी उत्थे पानी निकलता है थले दी, तुहानू दिखानी आ। मैं रात सोचा सीगा मैं इत्थे खड़ के वीडियो बनानी आ, बट इत्थे कोई बैठा है कपल, तो मैं बिच जाती नहीं उधर, फिर इतना वधिया नहीं लगता है। तो अगे तो कहीं कोई इतने आया नहीं है। ये देखो ब्रिज है वाला, ये भी ब्रिज है ना, आ लकड़ का बनया हुआ है। पानी देखो कितना क्लीन आ, लास्ट टाइम जो मैं देख रही थी ना पानी बहुत गंदा सीगा, तो अज पानी है ही बहुत ज़्यादा क्लीन। एन बिचू थले सारी धरती दिखती है, किन्ना ज़्यादा वधिया लगता है इधर, मैनूं बड़ा वधिया लग्या इधर। इन्ना मैं ब्रम्पटन दे विच होनी ही नहीं मैनूं लगता जगह, कोई ट्रेल्स वगैरह बनिया हुई ने, होगी भी उत्थे जगह, बट मैं देखी नहीं हैगी। सो बहुत ज़्यादा बुरा हाल हुंदा है, इत्थे आ के थोड़ी जी छां मिली है, नहीं तो धुप ही धुप, धुप दे विच भी आपां जमा नहीं इत्थे देख सकते हैगे, इन्नी ज़्यादा तिखी धुप हुंदी आ। बस इतों थोड़ी चढ़ाई है जी, उपर चढ़नी पैंती है, जो थले आने ना, जो मैं सवेरे सवेरे आनी हाँ इधर थले, बाली वधिया लगता है कि हाँ आप थले जाने, क्योंकि सवेरे इन्नी धुप तिखी नहीं होंगी हैगी। तो मैं 11 बजे तक आना हूँ, हूँ मैं जानी हाँ, मैं एक्चुअली शॉपिंग करनी है थोड़ी जी, मैं समान लैना, ग्रोसरी लैनी है काफ़ी सारी। तो पिछले दरख्त भी देखो किन्नी ज़्यादा वधिया ने। मैं वीडियो तो शूट की कि आप भी ना जो दरख्त लगाने शुरू कर दिए ना, ਤਾਂ ਬਹੁਤ ਜ਼ਿਆਦਾ ਵਧੀਆ ਆਪਣਾ ਪੰਜਾਬ ਬਹੁਤ ਵਧੀਆ ਬਣ ਜਾਣਾ ਆ। ਬਟ ਆਪਾਂ ਕਿਸੇ 'ਤੇ ਡਿਪੈਂਡ ਰਹਿੰਦੇ, ਆਪਾਂ ਸਾਰੇ ਨੂੰ ਕਹੀ ਜਾਂਦੇ ਹਾਂ ਕਿ ਤੁਸੀਂ ਦਰਖਤ ਲਾਓ, ਸਾਨੂੰ ਦਰਖਤ ਲਾਉਣੇ ਚਾਹੀਦੇ ਨੇ, ਸਾਨੂੰ ਦਰਖਤ ਲਾਉਣੇ ਚਾਹੀਦੇ ਨੇ। ਲਾਊਗਾ ਕੌਣ ਦਰਖਤ? ਕੋਈ ਵੀ ਨਹੀਂ। ਇੱਥੇ ਬਹੁਤ ਵਧੀਆ ਪਿੱਛੇ ਸਾਰਾ ਗਰਾਊਂਡ ਬਣਿਆ ਹੋਇਆ। ਮੈਂ ਕਹਿੰਦੀ ਐਵੇਂ ਸਾਰੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ। ਜੇ ਹੁਣ ਆਪਾਂ ਦੇਖ ਲਈਏ ਨਾ, ਆਹ ਘਾਹ ਵੀ ਤਾਂ ਕਿਸੇ ਨੇ ਸਾਫ਼ ਕੀਤਾ ਹੀ ਆ, ਹੁਣ
ਇੱਥੇ ਮੈਂ ਬੈਠ ਨਹੀਂ ਸਕਦੀ ਹਾਂ, ਮੈਨੂੰ ਇੰਨਾ ਜ਼ਿਆਦਾ ਵਧੀਆ ਫੀਲ ਹੁੰਦਾ ਆ, ਮੈਨੂੰ ਲੱਗਦਾ ਕਿ ਮੈਂ ਇੱਥੇ ਬੈਠਾ ਹਾਂ ਨਾ। ਪਰ ਟਾਈਮ ਮੇਰੇ ਕੋਲ ਬਹੁਤ ਘੱਟ ਆ ਕਿਉਂਕਿ ਪੂਰਾ ਪੂਰਾ ਟਾਈਮ ਆ, ਕੱਲ੍ਹ ਨੂੰ ਕੰਮ 'ਤੇ ਜਾਣਾ, ਜਾ ਕੇ ਰੋਟੀ ਪਾਣੀ ਬਣਾਉਣਾ, ਬਹੁਤ ਕੁਛ ਕਰਨਾ ਆ। ਸੋ ਇਹ ਵੀ ਤਾਂ ਕਿਸੇ ਨੇ ਕਲੀਨ ਕੀਤਾ, ਇਹ ਏਰੀਆ ਵੀ ਤਾਂ ਉਹਨਾਂ ਨੂੰ ਹੈਗਾ ਹੀ ਆ। ਇੱਥੇ ਲੋਕ ਆਉਣਗੇ, ਬੱਚੇ ਖੇਡਣਗੇ, ਲੋਕ ਘੁੰਮਣਗੇ, ਗੇੜਾ ਕੱਢਣਗੇ, ਕੁਛ ਵੀ ਕਰਨਗੇ, ਲਾਈਕ ਇੱਥੇ ਆਉਣਗੇ, ਗਵਰਨਮੈਂਟ ਨੂੰ ਪਤਾ ਆ। ਸੋ ਇਹਨਾਂ ਨੇ ਕੁਛ ਏਰੀਆ ਡਿਵਾਈਡ ਕੀਤੇ ਹੋਏ ਨੇ ਕਿ ਹਾਂ ਤੁਸੀਂ ਇਹ ਜਿਹੇ ਏਰੀਆ ਜਾ ਕੇ ਕਲੀਨ ਕਰਨੇ ਨੇ। ਸੋ ਹਰ ਇੱਕ ਦੀ ਆਪਣੀ ਆਪਣੀ ਰਿਸਪੋਂਸੀਬਿਲਟੀ ਹੈ। ਅਤੇ ਪਿੱਛੇ ਏਰੀਆ ਤੁਸੀਂ ਦੇਖੋ, ਤੁਸੀਂ ਕਿੰਨਾ ਜ਼ਿਆਦਾ ਵਧੀਆ ਲੱਗਦਾ ਆ। ਮੈਨੂੰ ਨਾ ਸਭ ਤੋਂ ਵੱਡੀ ਚੜ੍ਹਾਈ ਆ ਜਿਹੜੀ ਆ ਬਹੁਤ ਔਖੀ ਲੱਗਦੀ ਆ, ਇਹ ਤਾਂ ਲੱਤਾਂ ਦੁਖਣ ਲੱਗ ਜਾਂਦੀਆਂ ਨੇ ਮੇਰੀਆਂ। ਸੋ ਮੈਂ ਤੁਹਾਨੂੰ ਅੱਗੇ ਵੀ ਦਿਖਾਉਂਦੀ ਹਾਂ ਘਰ, ਜਿਵੇਂ ਹੁਣ ਆਹ ਵਾਲੇ ਸਕੂਲ ਬੱਸ ਖੜ੍ਹੀ ਆ ਇੱਥੇ, ਇੱਥੇ ਸਕੂਲ ਆ ਇੱਕ, ਜਦੋਂ ਮੈਂ ਘਰ ਨੂੰ ਜਾਣਾ ਹੁੰਦਾ ਇੱਥੇ ਉਦੋਂ ਬੱਚਿਆਂ ਨੂੰ ਆਈ ਥਿੰਕ ਛੁੱਟੀ ਹੁੰਦੀ ਆ, ਜੇ ਹੋਣੀ ਆ ਮੇਬੀ, ਮੈਨੂੰ ਸਕੂਲਾਂ ਦੀ ਟਾਈਮਿੰਗ ਦਾ ਪਤਾ ਨਹੀਂ ਹੈਗਾ। ਕੁਛ ਕੁ ਬੱਚੇ ਘਰ ਜਾ ਰਹੇ ਨੇ ਬਟ ਕੁਛ ਕੁ ਅਜੇ ਹੈਗੇ ਨੇ। ਆਹ ਸਕੂਲ ਬੱਸ ਆ, ਸੋ ਕੁਛ ਕੁ ਪੇਰੈਂਟਸ ਇੱਥੇ ਆਏ ਹੋਏ ਨੇ, ਬੱਚਿਆਂ ਦੀ ਉਡੀਕ ਕਰ ਰਹੇ ਨੇ, ਉਹਨਾਂ ਦੇ ਨਾਲ ਜਾਣਗੇ। ਬੜਾ ਵਧੀਆ ਏਰੀਆ ਆ, ਮੈਂ ਕਹਿੰਦੀ ਹਾਂ ਆਪਾਂ ਵੀ ਆਪਣੇ ਪੰਜਾਬ ਦੇ ਵਿੱਚ ਕੀ ਕਰਨਾ ਹੈ ਨਾ, ਇੱਕ ਇੱਕ ਘਰ ਦੇ ਅੱਗੇ ਦਰਖਤ ਆਪਾਂ ਨੂੰ ਜ਼ਰੂਰ ਹੋਣਾ ਚਾਹੀਦਾ ਰੂਲ। ਹੁਣ ਤੁਸੀਂ ਆਹ ਦਰਖਤ ਦੇਖੋ, ਈਵਨ ਇਹ ਘਰ ਆ ਜਿਹੜਾ, ਆਹ ਘਰ ਦੇ ਸਾਹਮਣੇ ਇਹਨਾਂ ਦਾ ਦਰਖਤ ਲੱਗਿਆ ਹੋਇਆ ਆ, ਠੀਕ ਆ। ਆਹ ਗੱਡੀ ਗੱਡੀ ਆ, ਜੀਪ ਮੇਰੀ ਆ। ਸੋ ਹੁਣ ਆਪਾਂ ਆਹ ਦੇਖੀਏ ਨਾ, ਆਹ ਹਰੇਕ ਘਰ ਦੇ ਅੱਗੇ ਇੱਕ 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 ਨਾ ਇੱਕ ਦਰਖਤ ਜ਼ਰੂਰ ਹੈਗਾ ਹੀ ਆ। ਬਾਕੀ ਲੋਕਾਂ ਨੇ ਆਪਣੀ ਗਾਰਡਨਿੰਗ ਕੀਤੀ ਹੋਈ ਆ, ਗਾਰਡਨਿੰਗ ਕਿੰਨੀ ਜ਼ਿਆਦਾ ਵਧੀਆ ਲੱਗਦੀ ਆ। ਜੇ ਹੁਣ ਆਪਾਂ ਕਹੀਏ ਆਪਣੇ ਤਾਂ ਬਹੁਤ ਗਰਮੀ ਪੈਂਦੀ ਆ, ਆਪਾਂ ਤਾਂ ਗਾਰਡਨਿੰਗ ਨਹੀਂ ਕਰਨੀ ਹੈਗੀ, ਆਪਾਂ ਨੂੰ ਕੋਈ ਜ਼ਰੂਰਤ ਨਹੀਂ ਹੈਗੀ, ਤੁਹਾਨੂੰ ਧੁੱਪੇ ਮਰਨਾ, ਸ਼ਾਮ ਨੂੰ ਤਾਂ ਆਪਣੇ ਕੋਲ ਟਾਈਮ ਹੁੰਦਾ। ਈਵਨ ਮੈਂ ਜਦੋਂ ਇੰਡੀਆ ਹੁੰਦੀ ਸੀਗੀ, ਮੈਂ ਜਦੋਂ ਜੋਬ ਕਰਨ ਲੱਗੀ ਉਦੋਂ ਬਾਅਦ ਮੇਰੇ ਕੋਲ ਟਾਈਮ ਘੱਟ ਗਿਆ, ਬਟ ਉਸ ਤੋਂ ਪਹਿਲਾਂ ਮੈਂ ਕਹਿੰਦੀ ਮੈਂ ਇੰਨੀ ਗਾਰਡਨਿੰਗ ਕੀਤੀ ਆ ਨਾ ਆਪਣੇ ਘਰ, ਬਹੁਤ ਜ਼ਿਆਦਾ। ਸਾਡੇ ਨਹਿਰ ਆ, ਨਹਿਰ ਤੋਂ ਮੈਂ ਮਿੱਟੀ ਮੰਗਵਾ ਲੈਂਦੀ ਸੀ ਕਈ ਵਾਰ ਘਰਦਿਆਂ ਤੋਂ, ਅਤੇ ਕਈ ਵਾਰ ਆਪ ਥੋੜ੍ਹੀ ਬਹੁਤੀ ਲੈ ਆਉਣੀ, ਲਿਆ ਕੇ ਹੈ ਨਾ ਚੰਗੀ ਤਰ੍ਹਾਂ ਮਿੱਟੀ ਨੂੰ ਸਹੀ ਕਰਕੇ, ਉਹਦਾ ਲੈਵਲ ਵਗੈਰਾ ਸਹੀ ਸਾਰਾ ਕੁਛ ਕਰਕੇ ਬੂਟੇ ਲਾਉਂਦੀ ਰਹੀ ਹਾਂ। ਮੈਨੂੰ ਇੰਨਾ ਜ਼ਿਆਦਾ ਸ਼ੌਂਕ ਸੀਗਾ। ਮੈਂ ਕੈਨੇਡਾ ਦੇ ਵਿੱਚ ਆ ਕੇ ਵੀ ਨਰਸਰੀ ਦੇ ਵਿੱਚ ਕੰਮ ਕੀਤਾ ਸੀਗਾ, ਉੱਥੇ ਵੀ ਵਧੀਆ ਲੱਗੇ, ਪਰ ਨਰਸਰੀ ਦੇ ਵਿੱਚ ਕੁੜੀਆਂ ਲਈ ਥੋੜ੍ਹਾ ਔਖਾ ਹੁੰਦਾ, ਬਟ ਜ਼ਿਆਦਾ ਨਹੀਂ ਆ। ਹੁਣ ਆਹ ਵਾਲੇ ਇੱਕ ਪਲਾਂਟ ਨੇ, ਆਹ ਪਲਾਂਟ ਦੇਖੋ ਕਿੰਨੇ ਜ਼ਿਆਦਾ ਵਧੀਆ ਕਰੇ ਹੋਏ ਨੇ। ਮੈਂ ਤੁਹਾਨੂੰ ਇੱਕ ਘਰ ਦਿਖਾਉਣੀ ਆ ਅੱਗੇ ਜਾ ਕੇ, ਘਰ ਦੇ ਵਿੱਚ ਲਾਈਕ ਇੰਨਾ ਜ਼ਿਆਦਾ ਵਧੀਆ ਘਰ। ਆਹ ਜਿਹੜੇ ਪਿੱਛੇ ਮੇਰੇ ਆਹ ਵਾਲੇ ਘਰ ਨੇ, ਇਹਨਾਂ 'ਤੇ ਤਾਂ ਇੰਨੀ ਗਰੀਨਰੀ ਹੈ ਨਹੀਂ ਗੀ। ਮੈਂ ਕਹਿੰਦੀ ਹਾਂ ਉਹ ਘਰ ਉਹਨਾਂ ਨੇ ਪਿੱਛੇ ਆਪਣਾ ਜਿਹੜਾ ਬੈਕ ਯਾਰਡ ਆ ਉਹਨਾਂ ਦਾ ਨਾ, ਉਹ ਸਾਰੇ ਗਰੀਨਰੀ ਦੇ ਨਾਲ ਭਰਿਆ ਹੋਇਆ ਆ। ਉੱਥੇ ਉਹਨਾਂ ਨੇ ਸਟੈਚੂ ਵਗੈਰਾ ਰੱਖੇ ਹੋਏ ਨੇ, ਬਹੁਤ ਜ਼ਿਆਦਾ ਵਧੀਆ ਘਰ ਆ ਉਹਨਾਂ ਦਾ। ਮੈਂ ਤੁਹਾਨੂੰ ਹੁਣੇ ਲੈ ਕੇ ਚੱਲਦੀ ਹਾਂ ਅਤੇ ਦਿਖਾਉਣੀ ਆ। ਈਵਨ ਤੁਸੀਂ ਬਾਹਰ ਕਿਤੇ ਦਰਖਤ ਨਹੀਂ ਲਗਾਉਣੇ, ਤੁਸੀਂ ਆਪਣੇ ਘਰੇ ਲਗਾਉਣੇ ਸ਼ੁਰੂ ਕਰ ਦਿਓ, ਕਿਸੇ ਨਾ ਕਿਸੇ ਦੀ ਯਾਦ 'ਚ ਲਗਾਉਣੇ ਸ਼ੁਰੂ ਕਰ ਦਿਓ ਕਿ ਹਾਂ ਸਾਡੇ ਲਈ ਉਹ ਪਰਸਨ ਆ, ਉਹਦੇ ਲਈ ਉਹ ਸਾਡੀ ਲਾਈਫ ਦੇ ਵਿੱਚ ਸਪੈਸ਼ਲ ਆ, ਮੈਂ ਉਸ ਪਰਸਨ ਦੇ ਲਈ ਇਹ ਦਰਖਤ ਲਗਾਊਂਗਾ। ਕਿਤੇ ਨਾ ਕਿਤੇ ਸਾਡੇ ਕੋਲ ਨਾ ਇੱਕ ਬਹਾਨਾ ਬਣ ਜਾਂਦਾ ਆ ਕਿ ਹਾਂ ਅਸੀਂ ਇਸ ਇਨਸਾਨ ਦੀ ਵਜ੍ਹਾ ਦੇ ਕਰਕੇ, ਇਸ ਚੀਜ਼ ਦੀ ਵਜ੍ਹਾ ਦੇ ਕਰਕੇ ਇਹ ਦਰਖਤ ਲਗਾ ਰਹੇ ਹਾਂ। ਪਹਿਲਾਂ ਜਿਹੜਾ ਮੇਰਾ ਪਿੰਡ ਆ, ਸਾਡੇ ਪਿੰਡ ਦੇ ਕੋਲ ਦੀ ਨਹਿਰ ਜਾਂਦੀ ਆ, ਈਵਨ ਸਾਡੇ ਘਰਾਂ ਦੇ ਮੂਹਰ ਦੀ ਨਹਿਰ ਜਾਂਦੀ ਆ, ਠੀਕ ਆ। ਉਹ ਤੋਂ ਗਾਹਾਂ ਇੱਕ ਰੋਡ ਆ, ਬਹੁਤ ਵੱਡਾ ਰੋਡ ਆ, ਬਹੁਤ ਚੱਲਦਾ ਰੋਡ ਉਹ। ਜਦੋਂ ਮੈਂ ਇੰਡੀਆ ਜਾਊਂ ਮੈਂ ਤੁਹਾਨੂੰ ਜ਼ਰੂਰ ਦਿਖਾਉਂਗੀ ਉਹ ਰੋਡ। ਮੈਂ ਕਹਿੰਦੀ ਹਾਂ ਇੰਨਾ ਜ਼ਿਆਦਾ ਉੱਥੇ ਦਰਖਤ ਸੀਗਾ ਨਾ ਬਹੁਤ, ਅਤੇ ਪਰ ਕੀ ਕੀਤਾ ਜਦੋਂ ਉੱਥੇ ਰੋਡ ਬਣਨਾ ਸੀਗਾ, ਵੱਡਾ ਕਰਨਾ ਸੀ, ਉਹਨਾਂ ਨੇ ਸਾਰੇ ਦਰਖਤ ਪੁੱਟਤੇ। ਹੁਣ ਉੱਥੇ ਬਹੁਤ ਜ਼ਿਆਦਾ ਗਰਮੀ ਹੁੰਦੀ। ਘਰ ਆ ਦੇਖੋ, ਇਹਨਾਂ ਨੇ ਕਿੰਨੀ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਆ, ਆਹ ਸਾਰੇ ਇੱਥੇ ਰੱਖੇ ਹੋਏ ਨੇ। ਇਸ ਤੋਂ ਬਾਅਦ ਮੈਂ ਤੁਹਾਨੂੰ ਇੱਕ ਇੱਕ ਚੀਜ਼ ਦਿਖਾਉਣੀ ਆ ਇਹਨਾਂ ਦੀ, ਅੰਦਰ ਤਾਂ ਨਹੀਂ ਮੈਂ ਜਾ ਸਕਦੀ ਹੈਗੀ। ਇਹਨਾਂ ਨੇ ਗਾਰਡਨਿੰਗ ਦੇਖੋ ਕਿੰਨੀ ਜ਼ਿਆਦਾ, ਆਪਣਾ ਸਾਰਾ ਜਿਹੜਾ ਬੈਕ ਯਾਰਡ ਆ ਨਾ ਉਹ ਭਰਿਆ ਹੋਇਆ। ਹੁਣ ਬ੍ਰਮਟਨ ਦੇ ਵਿੱਚ ਜਿਹੜੇ ਕੋਰਨਰ 'ਤੇ ਘਰ ਹੁੰਦੇ ਨੇ ਉਹ ਸਿੰਪਲ ਹੁੰਦੇ ਨੇ, ਉਹਨਾਂ 'ਤੇ ਕੁਛ ਨਹੀਂ ਕੀਤਾ ਹੁੰਦਾ ਉਹਨਾਂ ਨੇ, ਬਟ ਇਹ ਘਰ ਦੇਖੋ ਅੰਦਰੋਂ ਦੇਖੋ ਕਿੰਨਾ ਜ਼ਿਆਦਾ ਵਧੀਆ ਆ। ਅੱਗੇ ਜਾ ਕੇ ਕਾਫੀ ਜ਼ਿਆਦਾ ਨੇ ਸਟ੍ਰੈਚ ਵਗੈਰਾ ਰੱਖੇ ਹੋਏ ਨੇ, ਦੇਖੋ ਕਿੰਨਾ ਜ਼ਿਆਦਾ ਵਧੀਆ ਆ। ਦੇਖਿਓ ਆਹ ਦੇਖੋ ਕਿੰਨੀ ਸੋਹਣੀ ਜਗ੍ਹਾ ਇਹਨਾਂ ਨੇ ਰੱਖੀ ਹੋਈ ਆ,
ਸਟੈਚੂ ਬਣਾਏ ਬਣੇ ਬਣਾਏ ਇੱਥੋਂ ਮਿਲ ਜਾਂਦੇ ਨੇ, ਉਹ ਸਾਰੇ ਰੰਨਿਆਂ ਬੱਚੇ ਖੇਡਦੇ ਨੇ, ਉਹ ਸਾਰੇ ਰੱਖੇ ਹੋਏ ਨੇ ਇਹਨਾਂ ਨੇ। ਲੇਕਿਨ ਇਹਨਾਂ ਦਾ ਬੈਕ ਯਾਰਡ ਹੀ ਮੈਨੂੰ ਬੜਾ ਪਸੰਦ ਆਇਆ, ਅਤੇ ਹਰ ਤਰ੍ਹਾਂ ਦੇ ਇੱਥੇ ਲੱਗ ਇਹਨਾਂ ਨੇ ਰੱਖਿਆ ਹੋਇਆ ਆ। ਆਹ ਅਲੱਗ ਤੋਂ ਇੱਥੇ ਲਗਾਈ ਹੋਈ ਆ ਕਾਰਨਰ ਦੇ ਉੱਪਰ, ਵੀ ਕੋਈ ਅੰਦਰ ਸਾਡੇ ਜਾ ਨਾ ਸਕੇ, ਹੈ ਨਾ। ਇੱਦਾਂ ਦਾ ਕੋਈ ਨਹੀਂ, ਫੈਂਸ ਵਗੈਰਾ ਇੱਦਾਂ ਦੀ ਲੱਗੀ ਹੁੰਦੀ ਆ ਇਹਨਾਂ ਦੀ, ਕਾਫੀ ਜ਼ਿਆਦਾ ਵਧੀਆ ਹੋਇਆ ਹੈ। ਹੁਣ ਆਹ ਘਰ ਨੇ, ਆਹ ਘਰਾਂ ਦੇ ਵੀ ਸਾਹਮਣੇ ਇੱਕ ਇੱਕ ਦਰਖਤ ਹੈਗਾ ਆ। ਵੈਸੇ ਵੀ ਇੱਥੇ ਕੈਨੇਡਾ ਦੇ ਵਿੱਚ ਮੇ ਬੀ ਹੋਰ ਵੀ ਕੰਟਰੀ ਦੇ ਵਿੱਚ ਰੂਲ ਵਗੈਰਾ ਹੋ ਸਕਦਾ ਆ, ਇੱਥੇ ਰੂਲ ਆ ਕਿ ਅਗਰ ਤੁਹਾਡੇ ਘਰ ਦੇ ਸਾਹਮਣੇ ਕੋਈ ਦਰਖਤ ਵਗੈਰਾ ਨਹੀਂ ਹੈਗਾ ਨਾ, ਤੁਹਾਨੂੰ ਫਾਈਨ ਕੀਤਾ ਜਾਂਦਾ ਆ। ਤੁਹਾਨੂੰ ਅਗਰ ਤੁਸੀਂ ਦਰਖਤ ਪੁੱਟਦੇ ਹੋ, ਹੈਵ ਟੂ ਆ ਕਿ ਤੁਹਾਨੂੰ ਦਰਖਤ ਲਗਾਉਣਾ ਹੀ ਪੈਂਦਾ ਆ। ਸੋ ਮੈਨੂੰ ਇਹ ਏਰੀਆ ਬਹੁਤ ਜ਼ਿਆਦਾ ਵਧੀਆ ਲੱਗਿਆ, ਕਮੈਂਟ ਕਰਕੇ ਤੁਸੀਂ ਵੀ ਜ਼ਰੂਰ ਦੱਸਿਓ ਏਰੀਆ ਤੁਹਾਨੂੰ ਕਿੱਦਾਂ ਦਾ ਲੱਗਿਆ, ਅਤੇ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਅਤੇ ਉਮੀਦ ਕਰੋ ਕਿ ਤੁਸੀਂ ਵੀ ਦਰਖਤ ਲਗਾਉਣੇ ਸ਼ੁਰੂ ਕਰੋਗੇ, ਆਪਣੇ ਆਪ ਤੋਂ ਸ਼ੁਰੂ ਕਰੋਗੇ, ਅਤੇ ਮੈਂ ਤੁਹਾਨੂੰ ਕੁਛ ਹੋਰ ਵੀ ਦਿਖਾਊਂਗੀ ਅੱਗੇ ਜਾ ਕੇ। ਅਤੇ ਥੈਂਕ ਯੂ ਸੋ ਮੱਚ, ਅਗਰ ਤੁਸੀਂ ਪਹਿਲੀ ਵਾਰੀ ਮੇਰੇ ਚੈਨਲ 'ਤੇ ਆਏ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਆਪਾਂ ਇੱਕ ਨਵੇਂ ਕੰਟੈਂਟ ਦੇ ਨਾਲ। ਥੈਂਕ ਯੂ ਸੋ ਮੱਚ।